हाँ जी भाई जी, कल जो बाइक वाले की वीडियो पाई सी उस आवाज़ की प्रॉब्लम होने कारण उस वीडियो तो दोस्तों लिए दोबारा फिर वो वीडियो दोबारा फिर पा रहे हैं। ठीक है जी, तो लो सुनो वीडियो दोबारा फिर जी। हाँ जी वीर जी, मैं नरेंद्र गेले ते अपने बहुत वीर जी कह रहे थे वीडियो नहीं पाते, वीडियो नहीं पाते। भाई यार एक कुछ टाइम टूम जहाँ नहीं इतने मिलता तो किसी कि मेरी तबीयत ठीक नहीं सी ता करके वीडियो नहीं पै रही सियाँ। तो भाई जी आप ट्रैक्टर के पेंट का 75,000 रुपये बंद ने दिता, तो दूजा भाई ट्रैक्टर का रंग लैन भी लग गया यार 75,000 दे के भी। चलो बंद ने बहुत सफाई नाल किया तो पर इन्नी सफाई नाल तो नहीं करना सी भी ट्रैक्टर का रंग 6 महीने ही रह ले रहा, क्योंकि ट्रैक्टर सड़कों पर रहा यार ते अजे तक खेत तक गया नहीं। ते जिहड़े बंदे यूट्यूबर कोई पेंट करता बंदा बन के ते ट्रैक्टर ठीक करता, भी मेरी एडवाइस है उन्होंने तो ट्रैक्टर ठीक ना कराओ तुसीं, पहला बंदे का एक्सपीरियंस वेखो भी बंदे का किन्ना ज्यादा एक्सपीरियंस है। हुण भाई जी ट्रैक्टर के 75,000 रुपया ला के भी बंदे ने रंग नहीं किया यार थलों मूहरों एक्सलों को, ते मिट्टी उत्ते रंग करता ते फिर शर्म वाली गल ही है ना। फिर बंदे को 2 महीने ट्रैक्टर खड़ा रहा तो बंदे को यार बुश नहीं पे, 6 लाख रुपया ला के ते ब्रेक पैडलों के 6 जॉइंट लाते, तो यार शर्म आनी चाहिए बंदियां हैं। फिर गल्लां करदे यार, गुस्सा किस गल का यार, मेरा ट्रैक्टर है यार मैं तो ठीक कराना ही है कितना कितना। हाँ जी वीर जी, हुण आपां जी स्टार्ट करते हैं भी इंजन दी लेबर ते ट्रैक्टर ते किन्ना खर्चा आया वो मैं थोनू डिटेल नाल दसूंगा, क्योंकि मेरे को प्रिंट आउट पे है सामने फिगर नाल मैं गल करूंगा। 1,40,000 रुपया तो बाई जी आप कला इंजन इंजन का ओवरऑल का दिता बंदियां, 1,40,000 ये 40,000 लेबर इन्होंने आपदी ली है सिर्फ इंजन बोर करन दी ते अंदर पेंट करन दी, 40,000 लेबर ली है जी इन्होंने। ते 75,000 रुपया पेंट का लिया जी ट्रैक्टर का बंदियां ने, ते अपने को 25,000 रुपया लेबर ली है इन्होंने जिहड़ा बाद चो बॉडी बूडी कसन दी मड़गाड़ मगूड़ जां लाइटां लूटां लाउण दे उहदे लई 75,000 रुपया जी। ते इहदे विच जी आपां 10,000 दीआं लाइटां आपदियां आप लैके आए सीगे ट्रैक्टर दीआं, मैं गंगानगरों लैके आया सी। 16,000 रुपया दे बंदियां ने स्पिनर ले आ जी अपना, 16,000 रुपया दे स्पिनरां दा रेट लग्गिया जी। ते 97,000 दा जी मैं टायरां दा रेट दे के आया, चारे टायर ते छतरी दे मैं आप दे के आया रुपये 97,000, सिर्फ मेरी हाथ चो 97,000 गए जी। ये 55,000 रुपया काले पावर स्टेयरिंग वाले ने दिता जी ना ये जी। तो 2,14,000 का इन्होंने स्पेयर पार्ट ट्रैक्टर के पाता वो मेरे को डिटेल है 2,14,000 की, एक तो लैके 8 पेज है जी उन्होंने टोटल 2,14,000 बनता, तो टोटल रुपया 6,72,000 रुपया बनता जी। तो 16,000 आप लास्ट इन्होंने फिर दे के आए हैं, अच्छा 2 महीने ट्रैक्टर खड़ा रहा। आ लो जी थोड़ा मैं ट्रैक्टर की डिटेल देती कि खर्चा आया, वो बई यार इस तब बोले ही नहीं यार जिथे पाई जाओ है जेड़ा ये इन्होंने 2,14,000 लाया लास्ट वाला, मैं ये 25,000-30,000 रुपया तो बई इन्होंने कार का तेल ही लाता वह फिर कहदी लेबर, मैं तो फिर भी नहीं बोलिया यार, मैं कोई गल नहीं छड़ पर कुछ नहीं हुंदा। देखो जी बंदे दीआं असनीतां मेरे ना फिगर पए है जी, मेरे को पेपर पए है, मैं ऑन पेपर गल कर रहा हवा च नहीं छड़ रहा, बंदे मेरे को रिकॉर्ड मंग सकते मैं रिकॉर्ड दे दूंगा जी जिन्हें चाहिए। ठीक है जी, और ए ट्रैक्टर से खर्चा आया अपना, बंदे कहते 6 लाख तो लगे ही नहीं, गप मरी जाता वो यार वो हाथ न लिखा हो बंद ना लग्या हो। फिर भाई जी आप चुका भी ये ना अपने छतरी दूजी पा ला दो, सॉरी सीट दूजी ला दो 8,500 वाली, बंदे कहने भी ला देंगे, बंदिया ने मेरे पैसे कट ले 8,500 के हिसाब न लाते, तो सीट अपनी 3,400 वाली लगी सी पहला। बंदे जो मैं गया तो आप फिर भी लास्ट के 3,400 छड़ता अपने 8,500 चो बैलेंस छड़ता से, आप ऑलरेडी पैसे देते इन्होंने टैंकी के 2 बारी पैसे लाते 55,000-55,500 रुपया। जो मैं दुबारे ट्रैक्टर छड़िया तो मैं इन्हों हाँ पैसे कहते हैं डबल, बाई जी कहते हो गए ऐ तो थोड़े तो 25,000 होर लैन वाला बनता, कहते 25,000 थोड़े तो होर लैन वाला बनता, मैं क्या ठीक है बई कोई गल नहीं दिने थोनू 25,000 गिण के नोट थुक ला के। बाई जी इन्होंने बंदियां तो तुम शकल भी आपकी विचार के जाया करो, जो ट्रैक्टर तुम लैन गए लैन तो बाद इन्होंने कहना बंदे की मैंने तो शकल ही नहीं सुनी है, तो सोहनी शकल वाला जाओ बंदियां को तो पैसे पूरे लेके जाओ मूरे ना बोलो इन्हों के, फिर एक बहुत खुश है बहुत हैप्पी है। फिर होर गल सुनो जी इन्हों की नवी गल,
ਫਿਰ ਬਾਅਦ ਚ ਬੰਦੇ ਇਹਨਾਂ ਨੂੰ ਚੰਗੇ ਲੱਗਣ ਵਾਲੇ ਦਿੰਦੇ, ਫਿਰ ਇਹਨਾਂ ਨੂੰ ਬੰਦੇ ਦੀਆਂ ਚੁਆਇਸਾਂ ਫੁੱਦੂ ਲੱਗਣ ਲੱਗ ਜਾਂਦੀਆਂ। ਉਹ ਯਾਰ 6,72,000 ਜੀ ਨੇ ਲਾਇਆ ਹੋਵੇ ਭੈਣ ਚੋ, ਉਹਦੇ ਇਹ ਚੁਆਇਸ ਦੱਸਣਗੇ ਅਗਲੇ ਨੂੰ ਵੀ ਫੁੱਦੂ ਆ ਉਹਦੀ। ਹੈਂ, ਜੇ ਲਾਉਣੀ ਤੁਹਾਨੂੰ ਛਤਰੀ ਨਹੀਂ ਆਈ ਤਾਂ ਦੂਜਿਆਂ ਨੂੰ ਕਹਿੰਦੇ ਫੁੱਦੂ ਹੈ, ਉਹ ਛਤਰੀ ਤੁਹਾਨੂੰ ਲਾ ਕੇ ਵਿਖਾਵਾਂਗੇ ਉਹੀ ਸੇਮ। ਤੇ ਹਾਂਜੀ ਵੀਰ ਜੀ, ਆਪਾਂ ਜਿਹੜਾ ਟਰੈਕਟਰ ਸੀ ਨਾ ਇਹ ਬੰਦਿਆਂ ਕੋਲ ਨਹੀਂ ਭੇਜਿਆ ਸੀ, ਆਪਣਾ ਟਰੈਕਟਰ 15 ਜਨਵਰੀ ਨੂੰ ਦਲਜੀਤ ਫੋਰਮੈਨ ਕੋਲ ਪਹੁੰਚਿਆ ਸੀ। ਦਲਜੀਤ ਫੋਰਮੈਨ ਕੋਲ ਟਰੈਕਟਰ ਆਪਾਂ ਠੀਕ ਕਰਾਉਣਾ ਸੀ, ਸਿਰਫ ਆਪਾਂ ਗੇਅਰ ਬਾਕਸ ਦਾ ਵਗੈਰਾ ਕੰਮ ਕਰਾਉਣਾ ਸੀ, ਉਹਦਾ ਇੰਜਣ ਦਾ ਕੰਮ ਕਰਾਉਣਾ ਸੀ, ਲਿਫਟ ਦਾ ਕੰਮ ਕਰਾਉਣਾ ਸੀ। ਮੈਂ ਕਿਹਾ ਵੀ ਯਾਰ ਉਸ ਤੋਂ ਬਾਅਦ ਵੇਖ ਲਾਂਗੇ ਟਰੈਕਟਰ ਆਪਾਂ ਕਿੱਥੇ ਠੀਕ ਕਰਾਉਣਾ, ਪੇਂਟ ਮੋਡੀਫਿਕੇਸ਼ਨ ਵਗੈਰਾ ਉਹਦੀ ਬਾਅਦ ਚੁੱਕ ਵੇਖਾਂਗੇ ਸੋਚਾਂਗੇ। ਅਤੇ ਬਈ ਮੈਂ ਜਦੋਂ ਦਲਜੀਤ ਮਕੈਨਿਕ ਕੋਲ ਆਪਣਾ ਟਰੈਕਟਰ ਪਹੁੰਚ ਗਿਆ ਅਤੇ ਉੱਥੇ ਦੂਜਾ ਉਸ ਟਾਈਮ 9 ਟਰੈਕਟਰ ਉਹਦੇ ਬੰਦੇ ਕੋਲ ਪਹੁੰਚ ਗਏ ਸੀਗੇ। ਅਤੇ ਚਲੋ ਮੈਨੂੰ ਟਰੈਕਟਰ, ਮੈਂ ਇੰਡੀਆ ਆਉਣਾ ਸੀਗਾ ਤਾਂ ਮੈਨੂੰ ਟਰੈਕਟਰ ਛੇਤੀ ਚਾਹੀਦਾ ਸੀ ਤਿਆਰ ਕਰਨਾ। ਇਹ ਕਹਿੰਦਾ ਵੀ ਮੈਂ 2-2.5 ਮਹੀਨੇ 'ਚ ਆਰਾਮ ਨਾਲ ਕਰ ਦੂੰਗਾ। ਮੈਂ ਕਿਹਾ ਚੱਲ ਚੰਗਾ ਠੀਕ ਹੈ। ਮੈਂ ਮਹੀਨਾ ਕੁ ਵੇਖਿਆ ਤਾਂ ਵੀ ਦਲਜੀਤ ਨੇ ਉਹਦਾ ਅੱਧਾ ਕੰਮ ਕਰਤਾ, ਵੀ ਇੰਜਨ ਟਰੈਕਟਰ ਖੋਲ੍ਹਤਾ ਅਤੇ ਖੋਲ੍ਹਣ ਤੋਂ ਬਾਅਦ ਉਹਨੂੰ ਆਪਣੇ ਬੋਰਿੰਗ ਕਰਨ ਦੇ ਤਾ। ਉਦੋਂ ਮੁੜ ਕੇ ਇਹਦੇ ਦੂਜਾ ਆਪਣਾ ਸਹੁਰੇ ਪਰਿਵਾਰ ਦੇ ਵਿੱਚ ਡੈਥ ਹੋ ਗਈ, 2 ਡੈਥਾਂ ਹੋ ਗਈਆਂ ਅਤੇ ਬੰਦਾ ਉੱਧਰ ਰੁੱਝ ਗਿਆ। ਅਤੇ ਬਈ ਮੈਨੂੰ ਤਾਂ ਫਿਰ ਸੀਗਾ ਟਰੈਕਟਰ ਤਿਆਰ ਕਰਨਾ, ਮੈਂ ਕਿਹਾ 10-15 ਦਿਨ ਚਲੋ ਡੈਥਾਂ 'ਚ ਬੰਦਾ ਨਿਕਲ ਜਾਂਦਾ, ਪਰ ਜਦੋਂ ਸਹੁਰਾ ਪਰਿਵਾਰ 'ਚ ਬੰਦੇ ਦੇ ਕੋਈ ਮਰਗ ਹੋ ਜੇ ਤਾਂ ਬੰਦਾ 1.5 ਮਹੀਨਾ 1.5 ਮਹੀਨਾ ਵੀ ਨਹੀਂ ਕੰਮ ਹੁੰਦਾ ਉੱਤੋਂ। ਅਤੇ ਚਲੋ ਬੰਦਾ ਉੱਧਰ ਤੁਰਿਆ ਫਿਰਦਾ ਰਿਹਾ, ਵੀ ਉਹਨੂੰ ਜਾਣਾ ਹੀ ਸੀਗਾ ਬਾਈ। ਅਤੇ ਮੈਨੂੰ ਟਰੈਕਟਰ ਦਾ, ਮੈਨੂੰ ਇੱਥੋਂ ਇੰਡੀਆ ਦੀ ਪੋਲੀਟਿਕਸ ਦਾ ਪਤਾ ਨਹੀਂ ਵੀ ਕੀ ਚੱਲਦੀ ਹੈ। ਅਤੇ ਇੱਥੇ ਮੈਨੂੰ ਕਹਿਣ ਲੱਗੇ ਮੇਨ ਯੂਟਿਊਬਰ ਕੋਈ ਬੰਦਾ, ਬਈ ਉਹ ਟਰੈਕਟਰ ਤੇਰਾ ਖੋਲ੍ਹਤਾ, ਖੋਲ੍ਹ ਕੇ ਗੱਟਿਆਂ 'ਚ ਪਾਤਾ, ਟਰੈਕਟਰ ਦਾ ਨਟ ਹੀ ਨਹੀਂ ਲੱਭਣੇ ਤੇਰੇ ਦੇ। ਤਾਂ ਮੈਂ ਆਖਿਆ ਵੀ ਚੱਲ ਚੰਗਾ ਵੀ ਨਹੀਂ ਲੱਭਣੇ ਨਟ, ਤਾਂ ਮੈਨੂੰ ਵੀ ਇੱਥੋਂ ਕਹਿਣ ਲੱਗ ਗਏ ਵੀ ਤੂੰ ਐਂ ਨਾ ਕਰ, ਐਂ ਨਾ ਕਰ, ਟਰੈਕਟਰ ਸਦਾ ਟਰੈਕਟਰ ਠੀਕ ਕਰਾ ਲਾ, ਹੋਰ ਕਿਤੋਂ ਕਰਾ ਲਾ। ਬਾਅਦ 'ਚੋਂ ਕਹਿੰਦੇ ਆਪਾਂ ਵੀ ਮੋਡੀਫਿਕੇਸ਼ਨ ਦੀ ਦੁਕਾਨ ਖੋਲ੍ਹ ਲਈ ਹੈ ਤਾਂ ਤੂੰ ਆਪਣੇ ਤੋਂ ਹੀ ਕਰਾ ਲਾ। ਵੀ ਮੈਂ ਇਹਨਾਂ ਦੀਆਂ ਗੱਲਾਂ ਗੁੱਲਾਂ 'ਚ ਆ ਕੇ ਅਤੇ ਮੈਂ ਉੱਥੋਂ ਟਰੈਕਟਰ ਖੁੱਲ੍ਹਾ ਚੁਕਾ ਲਿਆ ਦਲਜੀਤ ਮਕੈਨਿਕ ਕੋਲੋਂ। ਤਾਂ ਜਦੋਂ ਟਰੈਕਟਰ ਖੁੱਲ੍ਹਾ ਚੁਕਾ ਲਿਆ ਤਾਂ ਮੈਂ ਬੰਦਿਆਂ ਨੂੰ ਕਿਹਾ, ਮੈਂ ਕਿਹਾ ਵੀ ਇਹਦੀਆਂ ਆਪਾਂ ਇਹਦਾ ਬੰਦਿਆਂ ਨੂੰ ਟਰੈਕਟਰ ਉਹਨੇ ਖੋਲ੍ਹਿਆ ਹੈ, ਆਪਾਂ ਉਹਨੂੰ ਲੇਬਰ ਦੇਈਏ ਇਹਦੀ। ਤਾਂ ਉਹ ਇਹ ਕਹਿੰਦੇ ਵੀ ਦੂਜਾ ਉਹਨੂੰ ਲੇਬਰ ਕਾਹਦੀ, ਕਹਿੰਦਾ ਉਹਦਾ ਟਰੈਕਟਰ ਦਾ ਤੇਲ ਵੇਚ ਲਿਆ, CL ਵੇਚ ਲਿਆ, ਰਿੰਗ ਪਿਸਟਨ ਵੇਚ ਲਏ ਅਤੇ ਬੰਦੇ ਕੋਲ ਤਾਂ ਪੈਸੇ ਜ਼ਿਆਦਾ ਹੀ ਜਾਵੜੇ ਉਲਟਾ। ਟਰੈਕਟਰ ਖੋਲ੍ਹਣਦੇ 1,500-2,000 ਡਾਲਰ 2,000 ਰੁਪਇਆ ਹੁੰਦਾ, ਤਾਂ ਉਹਦੇ ਕੋਲ ਤਾਂ ਜ਼ਿਆਦਾ ਜਾਵੜੇ ਪੈਸੇ। ਮੈਂ ਕਿਹਾ ਨਹੀਂ ਯਾਰ, ਬੰਦੇ ਨੂੰ ਆਪਾਂ ਮਿਹਨਤ ਦੇਣੀ ਹੈ। ਤਾਂ ਚਲੋ ਮੈਂ ਉੱਥੇ ਪਾਰਟ ਰੋਕ ਕੇ ਉਸੇ ਟਾਈਮ ਅਤੇ ਇਹਨਾਂ ਨੂੰ ਕਿਹਾ ਮੈਂ ਤੁਸੀਂ ਤਿਆਰ ਕਰਨ ਲਾ ਲਓ। ਇਹਨਾਂ ਨੇ ਵੀ ਟਰੈਕਟਰ ਤਿਆਰ ਕਰਨ ਲੱਗ ਗਏ, ਖੋਲ੍ਹ ਕੇ ਸਾਰਾ ਟਰੈਕਟਰ ਖੁੱਲ੍ਹਿਆ ਤਾਂ ਸੀਗਾ ਜੀ, ਟਰਾਲੀ 'ਚ ਪਾ ਕੇ ਚੱਕ ਲਿਆ ਉਦੋਂ ਬਾਅਦ। ਅਤੇ ਬਈ ਆਪਣਾ ਦਲਜੀਤ ਫੋਰਮੈਨ ਨਾਲ ਹਜੇ ਵੀ ਪੂਰਾ ਪਿਆਰ ਹੈ, ਤੁਸੀਂ ਉਹਨੂੰ ਚਾਹੇ ਫੋਨ ਕਰਕੇ ਪੁੱਛ ਸਕਦੇ ਹੈ। ਤਾਂ ਉਦੋਂ ਬਾਅਦ ਵੀ ਮੈਂ ਚਲੋ ਟਰੈਕਟਰ ਤਿਆਰ ਹੋ ਗਿਆ, ਮੈਂ ਬੰਦਿਆਂ ਕੋਲ ਗਿਆ, ਮੈਂ ਕਿਹਾ ਯਾਰ ਆਪਾਂ ਦਲਜੀਤ ਕੋਲ ਮਿਲ ਕੇ ਆਉਣਾ। ਕਹਿੰਦੇ ਕੀ ਕਰਨਾ ਬਾਈ, ਤੂੰ ਉੱਥੇ ਜਾ ਕੇ ਤੇਰਾ ਟਰੈਕਟਰ ਹੀ ਖੁੱਲ੍ਹਾ ਚੱਕ ਲਿਆਂਦਾ, ਇਸ ਤਾਂ ਫਲਾਨਾ ਕੀਤਾ, ਜੇ ਕੀਤਾ ਬੋ ਕੀਤਾ। ਮੈਂ ਕਿਹਾ ਵੀ ਚੱਲ ਕੋਈ ਗੱਲ ਨਹੀਂ, ਮੈਂ ਬੰਦੇ ਕੋਲ ਜਾਣਾ। ਮੈਂ ਬੰਦੇ ਕੋਲ ਫਿਰ ਵੀ ਮਿਲ ਕੇ ਆਇਆ ਅਤੇ ਦੂਜਾ ਆਪਾਂ ਨੂੰ ਉਹਨਾਂ ਦਾ ਜਿੰਨਾ ਮਿਹਨਤ ਨਾਲ ਬਣਦਾ ਸੀ, ਮੈਂ ਹੋਰ ਦੇ ਕੇ ਆਇਆ ਉਹਨੂੰ ਬੰਦੇ ਨੂੰ। ਆਪਾਂ ਕੋਈ ਉਹਨੂੰ ਨਹੀਂ ਗਿਣਿਆ ਵੀ ਤੂੰ ਤੇਲ ਵੇਚ ਲਿਆ ਟਰੈਕਟਰ ਦਾ, CL ਵੇਚ ਲਿਆ ਜਾਂ ਰਿੰਗ ਪਿਸਟਨ ਵੇਚ ਲਿਆ। ਅਤੇ ਪਰ ਬੰਦਿਆਂ ਦੀਆਂ ਤੁਸੀਂ ਨੀਤਾਂ ਸੋਚੋ, ਜਿਹੜਾ ਇੱਕ ਬੰਦੇ ਨੂੰ ਦੂਜੇ ਬੰਦੇ ਨੂੰ ਡਾਊਨ ਕਰਨ ਵਾਸਤੇ ਉਹਦੇ ਲੂਪ ਪੋਲ ਦੱਸਦਾ ਵੀ ਤੇਲ ਵੇਚ ਲਿਆ, ਅਤੇ ਬੰਦੇ ਤੁਸੀਂ ਆਪ ਵੇਖੋ ਜਿਹੜੇ ਮੇਰੇ ਟਰੈਕਟਰ ਦੇ ਕਬਾੜ ਨੂੰ ਕਹਿੰਦੇ ਵੀ ਕਬਾੜ ਬੰਦਾ ਲੈ ਗਿਆ, ਅਤੇ ਇਹਦਾ ਮਤਲਬ ਵੇਖੋ ਇਹ ਤਾਂ ਲੋਹੇ 'ਤੇ ਮਰਦੇ, ਉਹ ਤਾਂ ਬੰਦੇ ਨੂੰ ਵਿਚਾਰੇ ਨੇ ਤੇਲ ਹੀ ਕੱਢ ਕੇ ਦਿੱਤਾ। ਹਾਂਜੀ ਭਈਆ, ਸੁਣਿਆ ਤੁਸੀਂ ਹੁਣ ਬਾਈਕ ਗੱਲ ਦੀ ਵੀਡੀਓ, ਜੋ ਕਿ ਕੱਲ੍ਹ ਆਵਾਜ਼ ਪ੍ਰੋਬਲਮ ਕਰਕੇ ਅੱਜ ਦੂਰੀ ਪਾਉਣੀ ਪਈ। ਲਓ ਜੀ, ਇਹਦੇ ਨਾਲ ਕਰਦੇ ਹਾਂ ਵੀਡੀਓ ਦਾ ਐਂਡ। ਅਤੇ ਬਾਕੀ ਬਾਈ ਜੀ, ਆਪਾਂ ਬਹੁਤ ਵੱਡੇ ਯੂਟਿਊਬਰ ਤਾਂ ਹੈ ਨਹੀਂ ਗੇ, ਠੀਕ ਹੈ ਜੀ। ਜਿੰਨਾ ਕੁ ਆਪਾਂ ਨੂੰ ਫੋਨ ਬਾਰੇ ਨੌਲੇਜ ਆ, ਤੁਹਾਡੇ ਲਈ ਸਾਰਾ ਕੁਝ ਪੇਸ਼ ਕਰੀ ਜਾਂਦੇ ਹੋ। ਅਤੇ ਨਹੀਂ ਕਿਸੇ ਚੀਜ਼ ਦਾ ਪਤਾ ਲੱਗਦਾ ਤਾਂ ਕੋਈ ਗੱਲ ਨਹੀਂ, ਉਸ ਚੀਜ਼ ਨੂੰ ਅੱਗੇ ਤੋਂ ਤੁਹਾਡੇ ਲਈ ਹੋਰ ਵਧੀਆ ਢੰਗ ਨਾਲ ਲੈ ਕੇ ਆਇਆ ਕਰਾਂਗੇ। ਅਤੇ ਚਲੋ ਜੀ, ਇਸ ਨਾਲ ਕਰਦੇ ਹਾਂ ਵੀਡੀਓ ਦਾ ਐਂਡ। ਤੁਸੀਂ ਹੁਣ ਇਸ ਤੋਂ ਅਗਲੀ ਵੀਡੀਓ, ਠੀਕ ਹੈ ਜੀ, ਨੈਕਸਟ ਵੀਡੀਓ 'ਚ ਹੁਣ ਬਾਈਕ ਗੱਲ ਵਾਲੇ ਫੂਡ 'ਤੇ ਹੀ ਮਿਲਾਂਗੇ। ਲਓ ਜੀ, ਬੜੀ ਝਲਕ ਮਰਾ ਦੇ ਗਏ ਮੈਂ ਕਿਹਾ ਫੂਡ 'ਤੇ।